ਸ਼੍ਰੀਕਾਲ ਜੀ ਸਾਰਿਆਂ ਨੂੰ ਪੰਜਾਬੀ ਕਿਚਨ ਯੂਟਿਊਬ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਆ। ਸੋ ਅੱਜ ਅਸੀਂ ਕੱਚੇ ਆਲੂ ਤੇ ਕਣਕ ਤੇ ਆਟੇ ਤੋਂ ਬਹੁਤ ਹੀ ਜ਼ਿਆਦਾ ਹੈਲਦੀ ਤੇ ਟੇਸਟੀ ਨਾਸ਼ਤਾ ਬਣਾ ਕੇ ਤਿਆਰ ਕਰਾਂਗੇ। ਨਾ ਹੀ ਕੋਈ ਆਟਾ ਗੁੰਨਣ ਦਾ ਝੰਝਟ, ਨਾ ਹੀ ਕੋਈ ਆਲੂ ਉਬਾਲਣੇ, ਸਿਰਫ 10 ਮਿੰਟ ਦੇ ਵਿੱਚ ਤੁਸੀਂ ਇਹ ਨਾਸ਼ਤਾ ਬਣਾ ਕੇ ਤਿਆਰ ਕਰ ਸਕਦੇ ਹੋ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਚਲੋ ਫਿਰ ਦੇਖਦੇ ਹਾਂ ਕਿਵੇਂ ਬਣਦਾ ਹੈ ਹੈਲਦੀ ਤੇ ਟੇਸਟੀ ਨਾਸ਼ਤਾ। कच्चे आलू ते आटे दा नाश्ता बनाने दे लई सब तो पहला मैं लए आ 4 कच्चे आलू। आलूआं नूं मैं चंगे तरीके नाल धो के छिल के इस तरीके नाल पानी दे विच भुगो के रख दित्ता सी तां कि आलू जिहड़े आ काले ना पैण। ते इक कौली लिया कणक दा आटा जिहदे नाल आपां डेली नॉर्मल रोटी बनाउने आ, उही आटा है। इह तां हो गए साडे 2 मेन इनग्रीडिएंट। ते इह तों इलावा मैं लिया आ 1 मीडियम साइज दा प्याज, बिल्कुल बरीक कट्टिया होया, बिल्कुल ऑप्शनल है, तुसीं चाहो तां इहदे बिना भी बना सकदे हो। हरी मिर्च पावांगे टेस्ट दे अकॉर्डिंग, थोड़ा जिहा बरीक कट्टिया होया हरा धनिया, नमक पावांगे टेस्ट दे हिसाब नाल, अद्धे चम्मच तो थोड़ा जिहा घट लिया मैं भुन्निया जीरा। जीरे नूं मैं तवे दे उपर हल्का जिहा रोस्ट करके इस तरीके नाल मिक्सी दे विच पीस लिया सी। ते 1/4 चम्मच पावांगे काली मिर्च पाउडर, ते 1/4 चम्मच लिया है खाने वाला सोडा, मिठा सोडा जां जिहनूं बेकिंग सोडा भी कहिंदे आ। जे तुहाडे कोल इह नहीं है तां तुसीं इनो दा भी इस्तेमाल कर सकदे हो। हुण असीं सब तों पहलां आलूआं नूं कद्दूकस करके तैयार करांगे। हुण असीं आलूआं नूं कद्दूकस करके तैयार करांगे। कद्दूकस दी मोटी साइड तों मैं कद्दूकस करन लगी आ। देखो इस तरीके नाल आपां सारे जिहड़े आलू आ इन्हां नूं कद्दूकस करके तैयार कर लैणे। इस तरीके दे नाल सारे आलू जिहड़े मैं कद्दूकस करके तैयार कर ले आ। ते आलूआं नूं कद्दूकस करके इस तरीके नाल मैं पानी दे विच भुगो के रख ले आ तां कि आलू जिहड़े आ काले ना पैण। इन्हां नूं आपां साइड ते रखांगे ते नाल ही आपां आटे दा बैटर जिहड़ा बना के तैयार करांगे। आटे दा बैटर बनाउण दे लई इस तरीके नाल मैं वड्डा बर्तन लै लिया आ। इहदे विच आपां पा देंगे 1 कौली कणक दा आटा। हुण आपां की करांगे, बिल्कुल थोड़ा थोड़ा पानी पा के आपां इहदा बैटर बना के तैयार करना है। ते ध्यान रखना है कि इहदे विच कोई भी जिहड़ी गुठलियां आ उह नहीं होणियां चाहीदियां। बिल्कुल थोड़ा थोड़ा पानी पा के आपां मिक्स करना है। हुण मैं तुहानूं बैटर बना के दिखाउंदी आ कि सानूं किस तरीके दी कंसिस्टेंसी दा बैटर जिहड़ा आ चाहीदा है। देखो आटे दा जिहड़ा बैटर आ मैं बना के तैयार कर लिया है। तुसीं इहदी कंसिस्टेंसी देख सकदे हो, बिल्कुल इस तरीके दी कंसिस्टेंसी रखनी है। पहला आपां हुण आपां की करांगे, इह जिहड़े आपां आलू कद्दूकस करके रखे सी आलूआं नूं आपां पहला थोड़ा थोड़ा जिहा नचोड़ लेना है, क्योंकि इहनां नूं आपां पानी दे विच भगोया सीगा। इस तरीके नाल नचोड़ के आपां आलू जिहड़े इहदे विच पा देणे आ। सारे आलू जिहड़े नचोड़ के इस तरीके नाल मैं आटे दे बैटर दे विच पा दित्ते आ। ते नाल ही आपां इहदे विच पा देंगे बरीक कट्टिया होया प्याज। जिवें कि मैं पहला भी दस्सिया प्याज बिल्कुल ऑप्शनल है, तुसीं चाहो तां इहदे बिना भी बना सकदे हो, जां इत्थे अपनी मनपसंद दीआं होर सब्जियां भी तुसीं इस्तेमाल कर सकदे हो। हरी मिर्च पा देंगे, काफी सारा पावांगे हरा धनिया, नाल ही आपां इहदे विच पा देंगे काली मिर्च पाउडर, नमक पावांगे टेस्ट दे अकॉर्डिंग, मैं 1 चम्मच पाया है, ਤੇ ਭੁੰਨੇ ਹੋਏ ਜੀਰੇ ਦਾ ਪਾਊਡਰ। ਹੁਣ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਬੈਟਰ ਦੇ ਨਾਲ ਚੰਗੇ ਤਰੀਕੇ ਦੇ ਨਾਲ ਮਿਕਸ ਕਰ ਲੈਣਾ ਹੈ। ਦੇਖੋ ਹਜੇ ਮੈਂ ਇਹਦੇ ਵਿੱਚ ਬੇਕਿੰਗ ਸੋਡਾ ਜਿਹੜਾ ਉਹ ਨਹੀਂ ਪਾਇਆ, ਉਹ ਆਪਾਂ ਬਾਅਦ ਵਿੱਚ ਪਾਵਾਂਗੇ, ਪਹਿਲਾਂ ਬੈਟਰ ਜਿਹੜਾ ਉਹ ਚੰਗੇ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਦੇਖੋ ਸਾਰੀਆਂ ਚੀਜ਼ਾਂ ਨੂੰ ਮੈਂ ਚੰਗੇ ਤਰੀਕੇ ਨਾਲ ਮਿਕਸ ਕਰ ਲਿਆ ਹੈ। ਤੇ ਤੁਸੀਂ ਦੇਖ ਸਕਦੇ ਹੋ ਕਿਹੋ ਜਿਹੀ ਇਹਦੀ ਕੰਸਿਸਟੈਂਸੀ ਹੈ, ਬਿਲਕੁਲ ਐਸੇ ਤਰੀਕੇ ਦੀ ਇਹਦੀ ਕੰਸਿਸਟੈਂਸੀ ਹੋਣੀ ਚਾਹੀਦੀ ਹੈ। ਇਹ ਤੋਂ ਨਾ ਹੀ ਜ਼ਿਆਦਾ ਗਾੜਾ ਰੱਖਣਾ ਹੈ ਤੇ ਨਾ ਹੀ ਜ਼ਿਆਦਾ ਪਤਲਾ। ਹੁਣ ਆਪਾਂ ਲਾਸਟ ਤੇ ਇਹਦੇ ਵਿੱਚ ਪਾ ਦਾਂਗੇ ਮਿੱਠਾ ਸੋਡਾ, ਮਿਕਸ ਕਰ ਦਾਂਗੇ ਇਹਨੂੰ ਵੀ ਚੰਗੇ ਤਰੀਕੇ ਦੇ ਨਾਲ। ਮਿੱਠਾ ਸੋਡਾ ਵੀ ਮਿਕਸਚਰ ਦੇ ਨਾਲ ਮੈਂ ਚੰਗੇ ਤਰੀਕੇ ਨਾਲ ਮਿਕਸ ਕਰ ਲਿਆ ਹੈ। ਤੇ ਹੁਣ ਬੈਟਰ ਜਿਹੜਾ ਸਾਡਾ ਬਿਲਕੁਲ ਬਣ ਕੇ ਤਿਆਰ ਆ। ਹੁਣ ਫਟਾਫਟ ਆਪਾਂ ਨਾਸ਼ਤਾ ਜਿਹੜਾ ਬਣਾਉਣਾ ਸਟਾਰਟ ਕਰ। ਨਾਸ਼ਤੇ ਨੂੰ ਸੇਕਣ ਦੇ ਲਈ ਗੈਸ ਦੇ ਉੱਪਰ ਮੈਂ ਨਾਨਸਟਿਕ ਹੀ ਤਵਾ ਰੱਖਿਆ ਹੈ ਤੇ ਗੈਸ ਦੀ ਫਲੇਮ ਬਿਲਕੁਲ ਲੋ ਆ ਤੇ ਤਵਾ ਵੀ ਜਿਹੜਾ ਸਾਡਾ ਬਿਲਕੁਲ ਹਲਕਾ ਗਰਮ ਆ। ਇਸ ਤਰੀਕੇ ਨਾਲ ਆਪਾਂ ਆਇਲ ਦੇ ਨਾਲ ਇਹਨੂੰ ਪਹਿਲਾਂ ਹਲਕਾ ਜਿਹਾ ਗਰੀਸ ਕਰ ਦਾਂਗੇ। ਤੁਸੀਂ ਆਇਲ, ਮੱਖਣ, ਬਟਰ, ਘਿਓ ਕੁਛ ਵੀ ਲੈ ਸਕਦੇ ਹੋ। ਤੇ 1 ਚਮਚ ਭਰ ਕੇ ਆਪਾਂ ਲਵਾਂਗੇ ਮਿਕਸਚਰ, ਇਸ ਤਰੀਕੇ ਨਾਲ ਸੈਂਟਰ ਦੇ ਵਿੱਚ ਪਾ ਦਾਂਗੇ।
ਇਹਨੂੰ ਆਪਾਂ ਜਿਆਦਾ ਮੋਟਾ ਨਹੀਂ ਫਲਾਣਾ ਹੈਗਾ ਤੇ ਨਾ ਹੀ ਜਿਆਦਾ ਪਤਲਾ ਫਲਾਣਾ ਹੈ, ਥੋੜੀ ਜਿਹੀ ਰਾਉਂਡ ਸ਼ੇਪ ਜਿਹੜੀ ਆਪਾਂ ਇਹਨੂੰ ਦੇ ਦਾਂਗੇ। ਦੇਖੋ ਇਹਨੂੰ ਮੈਂ ਇਸ ਤਰੀਕੇ ਨਾਲ ਫਲਾ ਦਿੱਤਾ ਹੈ। ਹੁਣ ਆਪਾਂ ਬਿਲਕੁਲ ਲੋ ਫਲੇਮ ਤੇ ਇਹਨੂੰ ਆਪਾਂ ਉਦੋਂ ਤੱਕ ਸੇਕਾਂਗੇ ਜਦੋਂ ਤੱਕ ਇਹ ਉੱਪਰੋਂ ਡਰਾਈ ਨਹੀਂ ਹੋ ਜਾਂਦਾ। ਦੇਖੋ ਪੈਨਕੇਕ ਜਿਹੜਾ ਆ ਉੱਪਰੋਂ ਦੀ ਡਰਾਈ ਹੋ ਗਿਆ ਤੇ ਤੁਸੀਂ ਇਹਦੇ ਸਾਈਡਸ ਦੇਖ ਸਕਦੇ ਹੋ ਹਲਕੀਆਂ ਹਲਕੀਆਂ ਬਰਾਊਨ ਹੋ ਗਈਆਂ। ਇਸ ਟਾਈਮ ਤੇ ਆਪਾਂ ਇਹਦੇ ਉੱਪਰ ਬਿਲਕੁਲ ਥੋੜਾ ਜਿਹਾ ਇਸ ਤਰੀਕੇ ਨਾਲ ਆਇਲ ਪਾ ਦਾਂਗੇ ਤਾਂ ਇਹਦੀ ਆਪਾਂ ਸਾਈਡ ਜਿਹੜੀ ਆ ਚੇਂਜ ਕਰ ਦਾਂਗੇ। ਦੇਖੋ ਕਿੰਨਾ ਵਧੀਆ ਕਲਰ ਆਇਆ ਹੈ। ਇਸੇ ਤਰੀਕੇ ਨਾਲ ਆਪਾਂ ਇਹਦੀ ਸਾਈਡ ਬਦਲ ਬਦਲ ਕੇ ਇਹਨੂੰ ਇੱਕਦਮ ਗੋਲਡਨ ਬਰਾਊਨ ਤੇ ਕ੍ਰਿਸਪ ਹੋਣ ਤੱਕ ਸੇਕਣਾ ਹੈ ਤੇ ਗੈਸ ਦੀ ਫਲੇਮ ਦਾ ਤੁਸੀਂ ਖਾਸ ਧਿਆਨ ਰੱਖਣਾ ਹੈ, ਬਿਲਕੁਲ ਲੋ ਤੇ ਇਹਨੂੰ ਸੇਕਣਾ ਹੈ ਤਾਂ ਕਿ ਪੈਨਕੇਕ ਜਿਹੜਾ ਅੰਦਰ ਤੱਕ ਸੇਕ ਸਕੇ। ਪੈਨਕੇਕ ਦੀ ਸਾਈਡ ਬਦਲ ਬਦਲ ਕੇ ਇਹਨੂੰ ਇੱਕਦਮ ਗੋਲਡਨ ਬਰਾਊਨ ਤੇ ਕ੍ਰਿਸਪ ਹੋਣ ਤੱਕ ਸੇਕ ਲਿਆ ਹੈ, ਤੁਸੀਂ ਦੇਖ ਸਕਦੇ ਹੋ ਇੱਕਦਮ ਗੋਲਡਨ ਕਲਰ ਜਿਹੜਾ ਆ ਗਿਆ ਹੈ। ਹੁਣ ਆਪਾਂ ਇਹਨੂੰ ਉਤਾਰ ਲਾਂਗੇ, ਦੇਖ ਸਕਦੇ ਹੋ ਕਿੰਨਾ ਵਧੀਆ ਲੱਗਦਾ ਪਿਆ ਦੇਖਣ ਨੂੰ। ਇਹਨੂੰ ਉਤਾਰ ਲਾਂਗੇ ਤੇ ਇਸੇ ਤਰੀਕੇ ਨਾਲ ਆਪਾਂ ਬਾਕੀ ਦੇ ਸਾਰੇ ਜਿਹੜੇ ਪੈਨਕੇਕ ਆ ਸੇਕ ਕੇ ਤਿਆਰ ਕਰਨੇ ਆ। ਪਹਿਲਾਂ ਆਪਾਂ ਤਵੇ ਨੂੰ ਹਲਕਾ ਜਿਹਾ ਗਰੀਸ ਕਰਾਂਗੇ ਤੇ ਇਹਦੇ ਉੱਪਰ ਆਪਾਂ ਇੱਕ ਚਮਚ ਭਰ ਕੇ ਇਸ ਤਰੀਕੇ ਨਾਲ ਆਪਾਂ ਬੈਟਰ ਪਾ ਦਾਂਗੇ ਤੇ ਇਹਨੂੰ ਆਪਾਂ ਜ਼ਿਆਦਾ ਮੋਟਾ ਨਹੀਂ ਫਲਾਣਾ ਹੈਗਾ ਤੇ ਥੋੜੀ ਜਿਹੀ ਰਾਊਂਡ ਸ਼ੇਪ ਦੇ ਵਿੱਚ ਇਹਨੂੰ ਆਪਾਂ ਫਲਾ ਦਾਂਗੇ ਇਸ ਤਰੀਕੇ। ਫ੍ਰੈਂਡਸ ਬਹੁਤ ਹੀ ਘੱਟ ਤੇਲ ਦੇ ਵਿੱਚ ਬਣਨ ਵਾਲਾ ਨਾਸ਼ਤਾ ਆ, ਸੋ ਤੁਸੀਂ ਜ਼ਰੂਰ ਟਰਾਈ ਕਰਿਓ। ਬੱਚਿਆਂ ਨੂੰ ਜ਼ਰੂਰ ਬਣਾ ਕੇ ਦਿਓ ਕਿਉਂਕਿ ਆਪਾਂ ਆਟੇ ਤੋਂ ਬਣਾਇਆ ਤੇ ਆਲੂ ਇਸਤੇਮਾਲ ਕੀਤੇ ਆਪਾਂ, ਕੋਈ ਇਹਦੇ ਵਿੱਚ ਮੈਦਾ ਜਾਂ ਸੂਜੀ ਆਪਾਂ ਇਸਤੇਮਾਲ ਨਹੀਂ ਕੀਤੀ ਹੈਗੀ ਤੇ ਹੁਣ ਆਪਾਂ ਇਹਨੂੰ ਇੱਕਦਮ ਉੱਪਰੋਂ ਦੀ ਡਰਾਈ ਹੋਣ ਤੱਕ ਸੇਕ ਲਾਂਗੇ। ਦੂਜਾ ਪੈਨਕੇਕ ਵੀ ਜਿਹੜਾ ਮੈਂ ਸੇਕ ਕੇ ਤਿਆਰ ਕਰ ਲਿਆ, ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਕਲਰ ਆਇਆ ਤੇ ਦੂਜੀ ਸਾਈਡ ਤੋਂ ਵੀ ਇੱਕਦਮ ਗੋਲਡਨ ਬਰਾਊਨ ਤੇ ਕ੍ਰਿਸਪ ਹੋ ਗਿਆ ਹੈ। ਇਸੇ ਤਰੀਕੇ ਨਾਲ ਆਪਾਂ ਬਾਕੀ ਦੇ ਸਾਰੇ ਪੈਨਕੇਕ ਜਿਹੜੇ ਆ ਸੇਕ ਕੇ ਤਿਆਰ ਕਰ ਲਾਂਗੇ। ਜਿਹੜਾ ਪਹਿਲਾਂ ਬਣਾਇਆ ਸੀ ਉਹ ਖਾ ਗਈ ਹੈ ਜਾ ਕੇ। ਸਾਰੇ ਪੈਨਕੇਕ ਜਿਹੜੇ ਮੈਂ ਸੇਕ ਕੇ ਤਿਆਰ ਕਰ ਲਏ ਆ, ਤੁਸੀਂ ਦੇਖ ਸਕਦੇ ਹੋ ਦੇਖਣ ਨੂੰ ਕਿੰਨੇ ਵਧੀਆ ਲੱਗਦੇ ਪਏ ਆ। ਹੁਣ ਆਪਾਂ ਗਰਮਾ ਗਰਮ ਇਹਨਾਂ ਨੂੰ ਸਰਵ ਕਰਾਂਗੇ। ਇਸ ਤਰੀਕੇ ਨਾਲ ਆਪਾਂ ਇੱਕ ਸਰਵਿੰਗ ਪਲੇਟ ਲੈ ਲਾਂਗੇ, ਇਹਦੇ ਵਿੱਚ ਆਪਾਂ ਰੱਖਾਂਗੇ ਆਪਣੇ ਪੈਨਕੇਕ। ਫਰੈਂਡਸ ਤੁਸੀਂ ਦੇਖਿਆ ਕਿ ਬਹੁਤ ਹੀ ਜ਼ਿਆਦਾ ਘੱਟ ਤੇਲ ਦੇ ਵਿੱਚ ਬਣਨ ਵਾਲਾ ਇਹ ਨਾਸ਼ਤਾ ਹੈ ਤੇ ਬਹੁਤ ਹੀ ਜਲਦੀ ਬਣ ਕੇ ਤਿਆਰ ਹੁੰਦਾ ਹੈ, ਸੋ ਤੁਸੀਂ ਜ਼ਰੂਰ ਟਰਾਈ ਕਰਿਓ। ਬੱਚਿਆਂ ਨੂੰ ਜ਼ਰੂਰ ਬਣਾ ਕੇ ਦਿਓ, ਬੱਚਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਊਗਾ। ਸੋ ਇਹ ਨਾਸ਼ਤਾ ਤੁਸੀਂ ਦਹੀਂ ਦੇ ਨਾਲ, ਸੌਸ ਦੇ ਨਾਲ ਜਾਂ ਆਪਣੀ ਮਨਪਸੰਦ ਕਿਸੇ ਵੀ ਚਟਨੀ ਦੇ ਨਾਲ ਸਰਵ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਟੇਸਟੀ ਲੱਗਦਾ ਹੈ, ਜਾਂ ਬਿਨਾਂ ਚਟਨੀ ਜਾਂ ਬਿਨਾਂ ਸੌਸ ਦੇ ਵੀ ਤੁਸੀਂ ਖਾ ਸਕਦੇ ਹੋ, ਇੱਦਾਂ ਵੀ ਬਹੁਤ ਹੀ ਜ਼ਿਆਦਾ ਟੇਸਟੀ ਲੱਗਦਾ ਹੈ। ਸੋ ਤੁਸੀਂ ਵੀ ਇਸੇ ਤਰੀਕੇ ਨਾਲ ਬਣਾਇਓ ਤੇ ਖਾਇਓ। ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਕਿ ਰੈਸਪੀ ਕਿਹੋ ਜਿਹੀ ਲੱਗੀ। ਜੇਕਰ ਚੈਨਲ ਤੇ ਪਹਿਲੀ ਵਾਰੀ ਆਇਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਹੀ ਬੈਲ ਆਈਕਨ ਪ੍ਰੈਸ ਕਰਕੇ ਆਲ ਦੀ ਆਪਸ਼ਨ ਤੇ ਕਲਿੱਕ ਕਰਿਓ ਤਾਂ ਕਿ ਮੇਰੇ ਆਉਣ ਵਾਲੇ ਵੀਡੀਓ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕਣ। ਸੋ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ